ਰਾਣੀ ਜੀ ਮੈਂ ਤਾਂ ਸਿਰਫ ਆਪਣਾ ਇਹ ਸਮਝਦਾ ਕਿ ਜਿਹੜੇ ਐਮਐਲਏ ਤੇ ਐਮਪੀਸ ਨੇ ਠੀਕ ਹੈ ਅਸੀਂ ਪਾਰਟੀਆਂ ਦੇ ਨਾਲ ਵੱਜੇ ਹੋਏ ਆ ਬਟ ਕੁਝ ਹੱਦ ਤੱਕ ਦੇਸ਼ ਦਾ ਰਾਸ਼ਟਰਪਤੀ ਚੁਣ ਜਾ ਰਹੇ ਆ ਜੇ ਤੁਸੀਂ ਆਪਣੀ ਕੌਂਸ਼ੀਅਸ ਦੀ ਆਵਾਜ਼ ਸੁਣੋਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਯਸ਼ਵੰਤ ਸਿਨਹਾ ਇੱਕ ਬਹੁਤ ਬਿਹਤਰੀਨ ਕੈਂਡੀਡੇਟ ਨੇ ਬਹੁਤ ਐਕਸਪੀਰੀਅੰਸਡ ਨੇ ਬਹੁਤ ਐਜੂਕੇਟਿਡ ਨੇ ਵਾਈਡਲੀ ਐਕਸੈਪਟੇਬਲ ਔਰ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਈ ਥਾਵਾਂ ਤੇ ਇੰਟਰਨੈਸ਼ਨਲੀ ਵੀ ਕਰ ਸਕਦੇ ਨੇ ਸੋ ਮੇਰੀ ਤਾਂ ਅਪੀਲ ਉਹਨਾਂ ਵਾਸਤੇ ਮੈਂ ਵੋਟ ਉਹਨਾਂ ਨੂੰ ਪਾ ਕੇ ਆਇਆ ਔਰ ਉਮੀਦ ਇਹੀ ਕਰਾਂਗੇ ਜਦੋਂ ਤੁਸੀਂ ਆਪਣੇ ਕੈਂਡੀਡੇਟ ਨੂੰ ਵੋਟ ਪਾਉਂਦੇ ਹੋ ਇਹੀ ਉਮੀਦ ਕਰਦੇ ਕਿ ਤੁਹਾਡਾ ਹੀ ਕੈਂਡੀਡੇਟ ਜਿੱਤੇ ਜੇਕਰ ਅਸੀਂ ਘੱਟ ਗਿਣਤੀ ਦੀ ਗੱਲ ਕਰ ਲਈਏ ਤਾਂ ਬੇਸ਼ੱਕ ਕੈਂਡੀਡੇਟ ਦਾ ਉਮੀਦਵਾਰ ਕਿਤੇ ਨਾ ਕਿਤੇ ਘੱਟ ਗਿਣਤੀਆਂ 'ਚ ਨਜ਼ਰ ਆ ਰਿਹਾ ਸੀ ਉਹ ਰਾਸ਼ਟਰਪਤੀ ਦਾ ਪਰ ਜਿਸ ਤਰੀਕੇ ਨਾਲ ਜਗਦੀਪ ਧਨਖੜੇ ਦਾ ਨਾਮ ਆਇਆ ਤੁਹਾਨੂੰ ਕੀ ਲੱਗਦਾ ਹੈ ਵੀ ਕੀ ਜਿਹੜੀ ਮੋਹਰ ਲੱਗਦੀ ਮੇਰਾ ਖਿਆਲ ਹੈ ਕਿ ਇਹ ਜਿਹੜੇ ਲੈਵਲ ਦੇ ਅਹੁਦੇ ਨੇ ਪ੍ਰੈਜ਼ੀਡੈਂਟ ਦਾ ਔਰ ਵਾਈਸ ਪ੍ਰੈਜ਼ੀਡੈਂਟ ਦਾ ਦਿਸ ਹੈਜ਼ ਟੂ ਬੀ ਪਿਓਰਲੀ ਔਨ ਮੈਰਿਟ ਇਹਦੇ 'ਚ ਜ਼ਾਤ ਪਾਤ ਧਰਮ ਇਹ ਤਾਂ ਫਿਰ ਬਹੁਤ ਛੋਟੇ ਲੈਵਲ ਦੀ ਪੋਲਿਟਿਕਸ ਆ ਮੈਂ ਸਮਝਦਾ ਬਿਕੋਜ਼ ਵਾਈਸ ਪ੍ਰੈਜ਼ੀਡੈਂਟ ਹੋਵੇ ਜਾਂ ਪ੍ਰੈਜ਼ੀਡੈਂਟ ਹੋਵੇ ਪ੍ਰੈਜ਼ੀਡੈਂਟ ਜਿਹੜਾ ਸਾਡਾ ਉਹ ਆਰਮਡ ਫੋਰਸਸ ਦਾ ਸੁਪਰੀਮ ਕਮਾਂਡਰ ਵੀ ਆ ਹੀ ਹੈਜ਼ ਟੂ ਬੀ ਵਾਟ ਸ਼ੁਡ ਆਈ ਸੇ ਵੈਰੀ ਵੈਰੀ ਇੰਡੀਪੈਂਡੈਂਟ ਮਾਈਂਡਡ ਪਰਸਨ ਟੂ ਐਕਸਰਸਾਈਜ਼ਸ ਪਾਵਰਸ ਬਹੁਤ ਲੋਕਾਂ ਨੂੰ ਕੈਪੀਟਲ ਪਨਿਸ਼ਮੈਂਟ 'ਚੋਂ ਫੈਸਲਾ ਕਰਨਾ ਦੇਸ਼ ਦੇ ਹੋਰ ਇੰਪੋਰਟੈਂਟ ਇਸ਼ੂਜ਼ ਦੇ ਉੱਤੇ ਉਹਨਾਂ ਨੇ ਡਿਲੀਬਰੇਟ ਕਰਨਾ ਸੋ ਮੈਂ ਸਮਝਦਾ ਕਿ ਇਹਦੇ 'ਚ ਇਸ ਲੈਵਲ 'ਤੇ ਘੱਟ ਗਿਣਤੀ ਵੱਧ ਗਿਣਤੀ ਇਹਦੇ 'ਚ ਕਾਬਲੀਅਤ ਮੈਰਿਟ ਸਭ ਤੋਂ ਵੱਡਾ ਆਧਾਰ ਹੋਣਾ ਚਾਹੀਦਾ ਹੈ ਮਾਨਸਾ ਜਿਸ ਤਰੀਕੇ ਨਾਲ ਬਿਆਨ ਆਇਆ ਪਹਿਲਾਂ ਭਗਤ ਸਿੰਘ ਨੂੰ ਲੈ ਕੇ ਤੇ ਹੁਣ ਚੱਲੇ ਹੋਣੇ ਬਾਲ ਨੂੰ ਲੈ ਕੇ ਮੈਂ ਉਹਨਾਂ ਦਾ ਬਿਆਨ ਨਹੀਂ ਸੁਣਿਆ ਹੈਗਾ ਤੇ ਨਾ ਮੈਂ ਉਸ ਬਿਆਨ ਦੇ ਵਿੱਚ ਕੋਈ ਕੰਟਰੋਵਰਸੀ ਪੈਣਾ ਚਾਹੁੰਦਾ ਉਹਨਾਂ ਨੂੰ ਪੁੱਛਾਂਗੇ ਭਗਤ ਸਿੰਘ ਬਾਰੇ ਜਿਸ ਤਰੀਕੇ ਨਾਲ ਉਹ ਬਿਆਨ ਦੇ ਰਹੇ ਨੇ ਨਹੀਂ ਉਹ ਉਹਨਾਂ ਦੇ ਆਪਣਾ ਪਰਸਨਲ ਓਪੀਨੀਅਨ ਹੋਊਗਾ ਲੇਕਿਨ ਇਹ ਗੱਲ ਕਹਿਣ 'ਚ ਕੁਝ ਸ਼ੱਕ ਸ਼ੁਬਾ ਥੋੜੋ ਕਿ ਸ਼ਹੀਦ ਭਗਤ ਸਿੰਘ ਆਪਣੇ ਇਸ ਦੇਸ਼ ਦਾ ਇੱਕ ਕੌਮੀ ਹੀਰਾ ਵਾ ਸੋ ਅਗਰ ਕਿਸੇ ਦਾ ਆਪਣਾ ਕੋਈ ਪਰਸਨਲ ਓਪੀਨੀਅਨ ਆਈ ਕੈਨੋਟ ਚੇਂਜ ਦੈਟ ਠੀਕ ਹੈ ਬਹੁਤ ਬਹੁਤ ਸ਼ੁਕਰੀਆ ਜੀ